ਜਿੱਦਾਂ ਰੰਗ ਮਿਲਦੇ ਨੇ ਉਦਾਂ ਹੀ ਆਪਾਂ ਮਿਲ ਜਾਣਾ, ਜਿੱਦਾਂ ਫੁੱਲ ਖਿਲਦੇ ਨੇ ਉਦਾਂ ਹੀ ਦੋਨਾਂ ਖਿਲ ਜਾਣਾ। ਤੇਰਾ ਮੇਰਾ ਅਫਸਾਨਾ ਪੂਰਾ ਹੋਇਆ ਨਾ ਜਾਣਾ, ਹੋਵਾਂ ਬੰਦ ਕਮਰੇ ਵਿੱਚ ਕੱਲਾ ਫਿਰ ਵੀ ਦਿਸਦਾ ਏ ਪਰਛਾਵਾਂ। ਸਾਰੇ ਪੁੱਛਦੇ ਨੇ ਮੈਨੂੰ ਕਿਉਂ ਮੈਂ ਗੱਲਾਂ ਨਹੀਂ ਕਰਦਾ, ਕਿੰਨੇ ਸੋਹਣੇ ਨੇ ਚਿਹਰੇ ਤੇ ਦਿਲ ਕਿਉਂ ਨਹੀਂ ਹੈ ਭਰਦਾ।